गली दे विच गेड़ा दे के वेखो तुसीं, लंघना बहुत मुश्किल है। फेदे वजी जांदे आ। सीवरेज पै चुकी गली बंद ही नहीं, 3-4 साल हो गए। जिन्ना टाइम कोई गली का हल नहीं हुंदा या मतलब गली बनती नहीं उन्ना टाइम धरना, क्योंकि बहुत ज्यादा औखे है सारी। लेकिन ठेकेदार वालों सानू पूरा खराब किया जा रहा, मैं ओदे मुंह ते भी कहा, हुण भी उहनू मैं इही गल कही है। सो मनी ठेकेदार है, इन्होंने आश्वासन दिता है कि जिहड़ा काम जिहड़ा हैगा जल्दी चालू किया जाऊगा कल तो, देखना होगा कि काम कल तो काम चालू होगा या नहीं। नमस्कार, तुसी देख रहे हो प्राइम उदय ते मैं हाँ सुरेश जिंदल, तुहानू तस्वीरां दिखा रहे हैं कोटकपुरा दे वार्ड नंबर 10 दियां, जिथे गली वालिया ने धरना ला दिता है, पक्का धरना ला दिता है, चाननी ला दिती है और कहिंदे थोड़ी देर बाद लंगर का भी इत्थे इंतजाम किया जाऊगा। पूरा मामला की गलबात करते हैं सर, की गल क्यों लाया धरना तुसी अज? सीवरेज पै चुके गली बंद ही नहीं, 3-4 साल हो गए। अच्छा जी, टेंडर पास होया सर, पे आए हुए हैं। हाँ जी, ठेकेदार तंग करी जाता, ठेकेदार नहीं बना रहा। जी जी जी, एम सी साहब तुहाडे कोले खड़े है, ये तुहाडे हक च हक च जी जी जी। ਤੇ ਕੀ ਲੱਗਦਾ ਹੁਣ ਤੁਹਾਡਾ ਧਰਨਾ ਜਿਹੜਾ ਹੈਗਾ ਕਦੋਂ ਤੱਕ ਚੱਲ ਰਹੂਗਾ ਜੀ? ਇਹ ਅਣਮਿੱਥੇ ਸਮੇਂ ਲਈ ਬਿਠਾ ਗਿਆ, ਸ਼ੁਰੂ ਨਹੀਂ ਹੁੰਦਾ ਕੰਮ ਜਿੰਨਾ ਚਿਰ ਗਲੀ ਦਾ ਕੰਮ ਨਹੀਂ ਸ਼ੁਰੂ ਹੁੰਦਾ। ਜਿਹੜੀਆਂ ਪੁਰਾਣੀਆਂ ਟਾਈਲਾਂ ਸੀ ਸਾਡੀਆਂ ਉਹ ਵੀ ਠੇਕੇਦਾਰ ਪੱਟ ਕੇ ਲੈ ਗਏ। ਅੱਛਾ ਜੀ, ਟੈਂਡਰ ਪਾਸ ਹੋ ਜਾਵੇ ਗਲੀ ਦਾ, ਠੀਕ ਹੈ ਜੀ। ਰੋਜ਼ ਲਾਰੇ ਲਾ ਆਉਂਦਾ, ਅੱਜ ਆਉਣਾ ਕੱਲ੍ਹ ਆਉਣਾ, ਹੁਣ ਗਲੀ ਦੇ ਵਿੱਚ ਗੇੜਾ ਦੇ ਕੇ ਵੇਖੋ ਤੁਸੀਂ, ਲੰਘਣਾ ਬਹੁਤ ਮੁਸ਼ਕਲ ਹੈ। ਫੇਦੇ ਵੱਜੀ ਜਾਂਦੇ ਆ। ਤੇ ਤੁਸੀਂ ਹੁਣ ਚਾਰਨੀ ਤਾਂ ਲਾ ਲਈ, ਫਿਰ ਲੰਗਰ ਲੁੰਗਰ ਦਾ ਇੰਤਜ਼ਾਮ ਇੱਥੇ? ਸਾਰਾ ਇੰਤਜ਼ਾਮ ਹੈਗਾ ਜੀ, ਦਿਨਪੁਰ ਰਾਤ ਹੀ ਚੋਪੜਾ ਸਾਹਿਬ ਐਮ ਸੀ ਖੜੇ, ਇਹਨਾਂ ਕੋਲ ਵੀ ਗਏ ਆ ਜੀ, ਇਹ ਵੀ ਕਮੇਟੀ ਚ ਮਿਲੇ ਆ ਭਵਿੰਦਰ ਸਿੰਘ ਸਾਹਿਬ ਕੋਲੇ। ਜੀ ਜੀ ਜੀ। दूसरे असं सजना गल भी करते हैं पिछे तो, भाजी की लगता हूँ फिर धरना कदों तक चालू रखना तुम? अणमिथे समय ले है जी जी। हाँ जी, जिन्ना टाइम कोई गली का हल नहीं हुंदा या मतलब गली बनती नहीं उन्ना टाइम धरना, क्योंकि बहुत ज़्यादा औखे है सारी। जी जी जी, बहुत जने दियां ढुईयां जिहड़ियां हैगियां वो इस गली करके दुखन लग गई, क्योंकि हंप है। जी जी जी, रहिंदा मतलब थोड़ा टाइम पहला मतलब महीना को गया उदो जिहड़ियां टाइलां असीं आप लाइया सी जी जी, वो भी पट के लै गए, उदू बाद फिर जमा ही नर्क ही बन गया, चिकड़ हो जाता डिगी डिगी नर्क बन जाता पूरा जी। बिल्कुल बिल्कुल, इस करके एम सी भी साड़ी सारे बेनती है, सरकार भी है, भी जल्दी तो जल्दी गली बनाई जाए। जी जी जी, एम सी की गल करिए, एम सी वालों तुम किस तरह का रिस्पोंस मिलता? हाँ जी, हाँ होगी गलबात एम सी वालों किस तरह का रिस्पोंस मिलता? रिस्पोंस ही एम सी साहब साढ़े नाल साढ़े नाल खड़ते हैं जी जी जी, पर 6 साल की पीछे अं तुरी आँदी है हूँ, जी माड़ी मोटी गलियां टाइलों लगिया हुई सी भी पट के रात में चाह के लै गए टाइलों सारे। जी जी जी, आह देख लो गेड़ा कढ़ के देखो गली च कि मंदा हाल है ना, कोई वैन वाला बच्चा स्कूल वाला वैन वाला नहीं तैयार इधर आने, ये धरना हूँ पक्का ही है तुहाडा? पक्का रहूगा जिन्ना चिर नहीं कोई हल हुंदा इहदा। बिल्कुल, चलो असी एम सी साहब, हाँ कोई गल नहीं, असी गली भी दिखावांगे पर तुहाडे नाल गलबात कर लईए। तुसी एम सी हो, की लगता है? मैं नहीं, मेरी वाइफ एम सी, तो तुहाडे वाइफ एम सी है, की लगता कि तुहाडे खिलाफ ही लगता कि धरना है कि नहीं? खिलाफ ही हुंदा जदों काम नहीं हुंदा, क्योंकि 4 साल पहला ਇਹ ਗਲੀ ਆਵਲਿਆਂ ਨੇ ਆਪਦੇ ਪੈਸੇ ਪਾ ਕੇ ਜੀ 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 ਇਹ ਗਲੀ ਆਪਦੀ ਮਾੜੀ ਮੋਟੀ ਪੱਧਰ ਕਰ ਲਈ ਸੀ, ਜਿਹੜੀਆਂ ਪੁਰਾਣੀਆਂ ਟਾਈਲਾਂ ਪੱਟ ਕੇ ਉੱਤੇ ਲਾ ਲਈਆਂ। ਹਾਂ ਹਾਂ ਹਾਂ, ਉਸ ਦਰਮਿਆਨ ਜਿਹੜਾ ਸੀਵਰ ਦਾ ਟੈਂਡਰ ਹੋਇਆ ਪਿਆ ਸੀਗਾ ਉਹ ਕੰਮ ਸ਼ੁਰੂ ਹੋ ਗਿਆ। ਜੀ ਜੀ, ਉਹ ਟਾਈਮ ਗਲੀ ਦੇ ਵਿੱਚ ਪਾਰਟ ਟਾਈਮ ਸੀਵਰ ਸ਼ੁਰੂ ਹੋ ਗਿਆ, ਸੀਵਰ ਪਾਉਂਦੇ ਰਹੇ, ਲੀਡਰਾਂ ਦੀ ਕੋਈ ਲੜਾਈ ਸੀ ਜੋ ਮਰਜ਼ੀ ਸੀ, ਉਹ ਸੀਵਰ ਅੱਜ ਤੋਂ 2 ਮਹੀਨੇ ਪਹਿਲਾਂ 2.5 ਮਹੀਨੇ ਪਹਿਲਾਂ ਕੰਪਲੀਟ ਹੋਇਆ ਹੁਣ। ਜੀ ਜੀ ਜੀ, 2.5 ਮਹੀਨੇ ਪਹਿਲਾਂ ਕੰਪਲੀਟ ਹੋਇਆ, ਲੇਕਿਨ ਕਾਂਗਰਸ ਸਰਕਾਰ 'ਚ ਜਦੋਂ ਆਪਣਾ ਮੁੱਖ ਮੰਤਰੀ ਚੰਨੀ ਸਾਹਿਬ ਆਏ ਸੀ ਸਾਨੂੰ ਨਗਰ ਕੌਂਸਲ ਨੂੰ ਪੈਸੇ ਦੇ ਗਏ ਸੀ, ਉਹਦੇ ਵਿੱਚੋਂ 2.5 ਲੱਖ ਰੁਪਇਆ ਇਸ ਗਲੀ ਦਾ ਬਾਉਂਡ ਹੋ ਗਿਆ ਸੀ, ਟੈਂਡਰ ਹੋਇਆ ਵਿਆ, ਵਰਕ ਆਰਡਰ ਕੱਟਿਆ ਵਿਆ, ਠੇਕੇਦਾਰ ਵਰਕ ਆਰਡਰ ਲੈ ਗਿਆ, ਕੰਮ ਸ਼ੁਰੂ ਕਰਤਾ, ਪੁਰਾਣੀਆਂ ਜਿਹੜੀਆਂ ਟਾਈਲਾਂ
ਲਾਈਆਂ ਸੀਗੀਆਂ ਉਹ ਸਾਰੀਆਂ ਪੱਟ ਕੇ ਲੈ ਗਿਆ। ਚਾਰ ਟਰਾਲੇ ਵੱਡੇ 4500-4500 ਇੱਟ ਦੇ ਉਹ ਲੈ ਗਿਆ ਇੱਥੋਂ। ਬਾਕੀ ਕੋਈ ਮਾੜੀ ਮੋਟੀ ਟਾਇਲ ਪਈ ਹੈ ਉਹ ਲਿਜਾ ਸਕਦਾ, ਉਹਦੇ ਟੈਂਡਰ 'ਚੋਂ ਪੈਸੇ ਕੱਟੇ ਜਾਣੇ, ਉਹ ਮੈਂ ਕਮੇਟੀ 'ਚ ਦਰਜ ਕਰਾਤੀ ਹੈ ਵੀ ਇੱਥੋਂ ਠੇਕੇਦਾਰ ਟਾਇਲ ਪੱਟ ਕੇ ਲੈ ਗਿਆ। ਇੱਕ ਉਹਦੀ ਮਸ਼ੀਨ ਖੜੀ ਹੈ, ਦੋ ਬੰਦੇ ਲੇਬਰ ਦੇ ਭੇਜਦਾ, ਦੋ ਘੰਟੇ ਕੰਮ ਕਰਦੇ ਆ ਨਿਕਲ ਜਾਂਦੇ ਆ, ਉਹ ਕੰਮ ਸਵਾਰਨ ਦੀ ਬਜਾਏ ਵਿਗਾੜ ਰਿਹਾ। ਅੱਜ ਵੀ ਉਹਦੇ ਨਾਲ ਗੱਲ ਹੋਈ, ਕੱਲ੍ਹ ਮੈਨੂੰ ਉਹਨੇ ਵਾਅਦਾ ਕੀਤਾ ਵੀ 10 ਵਜੇ ਲੇਬਰ ਪਹੁੰਚ ਜੂ, ਅੱਜ ਨਹੀਂ ਪਹੁੰਚੀ। ਹੁਣ ਉਹਦਾ ਬੈਕ ਕਾਲ ਆ ਗਿਆ, ਮੈਂ ਉਹਨੂੰ ਕੀਤਾ ਸੀ ਵੀ ਧਰਨਾ ਲੱਗ ਗਿਆ ਅਤੇ ਹੁਣ ਇਹ ਧਰਨਾ ਉਦੋਂ ਚੱਕਣਗੇ ਅਗਲੇ ਜਦੋਂ ਤੂੰ ਕੰਮ ਸ਼ੁਰੂ ਕਰੇਗਾ। ਹੁਣ ਉਹਨੇ 1.5 ਘੰਟੇ ਦਾ ਟਾਈਮ ਦਿੱਤਾ, ਪਰ ਉਹ ਇੱਕ ਦੋ ਬੰਦੇ ਭੇਜਦਾ ਤਾਂ ਅਸੀਂ ਉਹਨੂੰ ਇੱਥੇ ਵੜਨ ਨਹੀਂ ਦੇਣਾ। ਪ੍ਰੋਪਰ ਢੰਗ ਨਾਲ ਕੰਮ ਚਾਲੂ ਕਰੇ, ਸਾਰੀ ਲੇਬਰ ਲਾਵੇ, ਇਹਦਾ ਲੈਵਲ ਕੱਢੇ। ਕਿਸੇ ਸਾਡੇ ਘਰ ਵਾਲੇ ਦੀ ਕੋਈ ਲੜਾਈ ਨਹੀਂ ਵੀ ਉੱਚਾ ਕਰਨਾ ਨੀਵਾਂ ਕਰਨਾ, 0 ਲੈਵਲ ਦੀ ਗਲੀ ਬਣਨੀ ਆ, ਸਾਰੀਆਂ ਗਲੀਆਂ ਦੀਆਂ ਨਾਲੀਆਂ ਬੰਦ ਆ, ਸਾਰਿਆਂ ਨੇ ਕਨੈਕਸ਼ਨ ਲੈ ਲਏ ਉਹਦੇ ਕਹਿਣ 'ਤੇ। ਇੱਕ ਇੱਕ ਘਰ ਨੇ ਸੀਵਰ ਦਾ ਕਨੈਕਸ਼ਨ ਲੈ ਲਿਆ, ਪਾਣੀ ਜਿਹੜਾ ਹੈ ਅੰਡਰਗਰਾਊਂਡ ਜਾਂਦਾ, ਕੋਈ ਗਲੀ ਦੀ ਪ੍ਰੋਬਲਮ ਨਹੀਂ ਹੈ। ਸਿਰਫ ਕਮੀ ਤਾਂ ਕਮੀ ਠੇਕੇਦਾਰ ਵੱਲੋਂ ਹੈ, ਟੀਓ ਨੂੰ ਮਿਲ ਲਏ ਗਲੀ ਵੱਲੋਂ ਸਾਰੇ, ਮੈਂ ਵੀ ਮਿਲ ਲਿਆ, ਪ੍ਰਧਾਨ ਜੀ ਨੂੰ ਮਿਲ ਲਏ, 9 ਕਰੋੜ ਰੁਪਏ ਦੇ ਜਿਹੜੇ ਕੰਮ ਰੁਕੇ ਆ, ਰੇਟ ਵੱਧ ਜਾਣੇ, ਕੋਈ ਗਲੀ ਵਾਲਾ ਦਾ ਜਾਂ ਸਾਡੇ ਮੈਂਬਰਾਂ ਦਾ ਜਾਂ ਕਮੇਟੀ ਦਾ ਕਸੂਰ ਕੋਈ ਨਹੀਂ, ਨਾ ਕੋਈ ਇੱਥੇ ਉਹਨੂੰ ਰੁਕਾਵਟ ਖੜੀ ਕਰਦਾ, ਉਹਦੀ ਹੈਲਪ ਕਰਦੀ ਹੈ ਸਾਰੀ ਗਲੀ, ਆਏ ਉਹਦੇ ਬੰਦਿਆਂ ਨੂੰ ਚਾਹ ਪਾਣੀ ਰੋਟੀ ਦਾ ਇੰਤਜ਼ਾਮ। ਲੇਕਿਨ ਉਹ ਘੰਟਾ 2 ਘੰਟੇ ਕੰਮ ਕਰਕੇ ਚਲਾ ਜਾਂਦਾ, 5-5 ਦਿਨ ਮੈਂ 1000 ਫੋਨ ਹੋਊਗਾ ਮੇਰੇ ਮੋਬਾਈਲ 'ਚ ਹੀ ਹੈ ਵੀ 1000 ਫੋਨ ਉਹਨੂੰ ਕਰ ਚੁੱਕਿਆ। ਮੱਖਣ ਜੀ ਗੁਆ, ਗੁਰਦੇਵ ਬਰਾੜ ਜੀ ਉਹ ਹੈ ਨਹੀਂ ਗੇ ਕਿਉਂਕਿ ਡਿਊਟੀ 'ਤੇ ਗਏ ਵੇ ਕਰਕੇ, ਸ਼ਾਮ ਨੂੰ ਸਾਰੇ ਬੰਦੇ ਇੱਥੇ ਆ ਜਾਣਗੇ। ਲੇਕਿਨ ਠੇਕੇਦਾਰ ਵੱਲੋਂ ਸਾਨੂੰ ਪੂਰਾ ਖਰਾਬ ਕੀਤਾ ਜਾ ਰਿਹਾ, ਮੈਂ ਉਹਦੇ ਮੂੰਹ 'ਤੇ ਵੀ ਕਿਹਾ, ਹੁਣ ਵੀ ਉਹਨੂੰ ਇਹੀ ਗੱਲ ਕਹੀ ਆ। ਠੇਕੇਦਾਰ ਅਸੀਂ ਗੱਲਬਾਤ ਕਰਦੇ, ਹੈਲੋ ਹਾਂਜੀ, ਠੇਕੇਦਾਰ ਸਾਹਿਬ ਬੋਲ ਰਹੇ ਜੀ? ਵੀਰ ਜੀ ਮੈਂ ਸੁਨੀਲ ਜਿੰਦਰ ਬੋਲ ਰਿਹਾ, ਪੱਤਰਕਾਰ। ਵੀਰ ਜੀ ਕੀ ਆ? ਹਾਂਜੀ, ਜਿੱਥੋਂ ਤੁਸੀਂ ਗਲੀ ਵਿਚਾਲੇ ਛੱਡ ਕੇ ਗਏ ਆ ਜੀ, ਗੁਰਦੇਵ ਨੰਬਰਦਾਰ ਵਾਲੇ ਜੀ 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 ਇਹ ਗਲੀ ਤੁਸੀਂ ਕੰਟੀਨਿਊ ਕੌਣ ਨਹੀਂ ਚਾਲੂ ਕਰ ਰਹੇ? ਤੁਹਾਨੂੰ ਪਤਾ ਧਰਨਾ ਲੱਗ ਗਿਆ ਇੱਥੇ? ਕੰਟੀਨਿਊ ਮੈਂ ਦੱਸ ਰਿਹਾ ਜੀ, ਕੁੱਕੀ ਨੂੰ ਪਤਾ ਜੀ, 3-4 ਵਾਰ ਲੇਬਰ ਵਾਲਿਆਂ ਨੂੰ ਪੈਸੇ ਪਾਦੇ ਜੀ ਜੀ, ਉਹ ਉਹਦੇ ਕੰਮ ਕਰਕੇ ਭੱਜ ਜਾਂਦੇ ਆ। ਮੈਂ ਤੁਹਾਨੂੰ ਸਕਰੀਨਸ਼ਾਟ ਭੇਜਦਾ ਜੀ ਜੀ, ਉਹਨੂੰ ਕੋਈ ਕਿਸੇ ਹੋਰ ਲੇਬਰ ਕਰਕੇ ਜੀ ਉਹਨੂੰ ਪਾਦੇ, ਉਹਨਾਂ ਨੇ ਕੁੱਕੀ ਨਾਲ ਗੱਲ ਵੀ ਕਰ ਲਈ, ਅਸੀਂ ਰਸਤੇ ਦੇ ਹੀ ਆਈ ਜਾਂਦੇ ਕੱਲ ਜੀ ਜੀ ਜੀ, ਕੱਲ ਆਈ ਨੀ, ਕੋਈ ਕੰਮ ਪੈ ਗਿਆ ਜੀ, ਅੱਜ ਰਸਤੇ 'ਚ ਨੇ 2 ਜਾਂ 2:30 ਵਜੇ ਪਹੁੰਚਣੇ ਜੀ ਜੀ, ਠੀਕ ਹੈ ਜੀ। ਉਹ ਕੁਛ ਸਾਡਾ ਕੀ ਪ੍ਰੋਬਲਮ ਆ ਰਹੀ ਹੈ, ਪਿੱਛੇ ਮਟੀਰੀਅਲ ਜਿਹੜਾ ਪਠਾਨਕੋਟ ਆ ਜੀ, ਰੋ ਮਟੀਰੀਅਲ ਜੀ ਜੀ, ਉਹ ਬਿਲਕੁਲ ਬੰਦ ਪਿਆ ਜੀ। ਹਾਂਜੀ ਹਾਂਜੀ, ਉਹ ਸਰਕਾਰ ਦੀ ਪ੍ਰੋਬਲਮ ਲਾ ਲਓ ਜੇ ਕਿਸੇ ਦੀ ਲਾ ਲਓ। ਹਾਂਜੀ ਹਾਂਜੀ, ਠੀਕ ਹੈ ਜੀ, ਮੈਂ ਤੁਹਾਨੂੰ ਭੇਜਦਾ, ਨਿਊਜ਼ ਪੇਪਰ ਦੀ ਖਬਰ ਭੇਜਦਾ ਜੀ, ਚੈੱਕ ਕਰੋ ਜੀ, ਉਹਨਾਂ ਨੇ ਹੁਣ ਜਮਾ ਹੀ ਬੰਦ ਕਰਤਾ। ਨਹੀਂ, ਤੁਹਾਨੂੰ ਲੱਗਦਾ ਸੀਗਾ ਵੀ ਇਸ ਤਰ੍ਹਾਂ ਦਾ ਕੋਈ ਇਸ਼ੂ ਹੋਊਗਾ ਤੇ ਤੁਸੀਂ ਜਿਹੜੇ ਸੜਕ ਜਿਹੜੀ ਬਣੀ ਹੋਈ ਸੀ, ਮੇਰੀ ਬੇਨਤੀ ਸੁਣ ਲਓ, ਜਿਹੜੀ ਸੜਕ ਆਲਰੇਡੀ ਜਿਹੜੀ ਬਣੀ ਹੋਈ ਸੀ, ਗਲੀ ਬਣੀ ਹੋਈ ਸੀ ਕੱਚੀ ਪੱਕੀ ਜਿਵੇਂ ਸੀਗੀ, ਉਹਨੂੰ ਤੁਸੀਂ ਕਿਉਂ ਪੱਟਦਾ? ਸਰ ਉਹਨੂੰ ਪੱਟਿਆ ਨਹੀਂ, ਉਹ ਮੇਰੀ ਗੱਲ ਸੁਣੋ ਜੀ ਜੀ, ਸਾਰੇ ਪੱਟ ਗਏ ਜੀ ਜੀ ਜੀ, ਸਰ ਇਹਨੇ ਜੀਸੀਬੀ ਲਵਾਤੀ ਜੀ ਜੀ, ਲਾਸਟ ਪਿਛਲੀ ਗਲੀ ਚ ਜੀ ਜੀ, ਲੇਬਰ ਬੈਠ ਕੇ ਪ੍ਰੋਪਰਲੀ ਖੇੜੀ ਹੋਊਗਾ ਨਾ ਜੀ। ਪਰ ਇਹਨਾਂ ਦੇ ਦੋਸ਼ ਹੈ ਕਿ ਜਦੋਂ ਦਾ ਜਦੋਂ ਕੰਮ ਚਾਲੂ ਕੀਤਾ ਉਦੋਂ ਤੁਸੀਂ ਇੱਕ ਲੇਬਰ ਵਾਲਾ ਭੇਜਦਾ, 2 ਭੇਜਦਾ, 3 ਭੇਜਦੇ? ਮੈਂ ਦੱਸਦਾ ਜੀ, ਇਹਨਾਂ ਨੇ 1.5 ਮਹੀਨਾ ਪਹਿਲਾਂ ਹਾਊਸ ਕਨੈਕਸ਼ਨ ਕੰਪਲੀਟ ਕੀਤੇ ਆ ਜੀ ਜੀ ਜੀ, ਤੁਸੀਂ ਗਲੀ ਨੂੰ ਪੁੱਛ ਲਓ ਜੀ। ਹਾਂ ਹਾਂ, ਜਦੋਂ ਹਾਊਸ ਕਨੈਕਸ਼ਨ ਕੰਪਲੀਟ ਕਰਦੇ ਆ ਚਲੋ ਹੁਣ ਤੁਸੀਂ ਇਹਨਾਂ ਨੂੰ ਕੀ ਆਸ਼ਵਾਸਨ ਦਿੰਦੇ ਆ ਜੀ? ਕੱਲ ਤੱਕ ਜੀ? ਮਨੀ ਠੇਕੇਦਾਰ ਹੈ, ਇਹਨਾਂ ਨੇ ਆਸ਼ਵਾਸਨ ਦਿੱਤਾ ਕਿ ਜਿਹੜਾ ਕੰਮ ਜਿਹੜਾ ਹੈਗਾ ਜਲਦੀ ਚਾਲੂ ਕੀਤਾ ਜਾਊਗਾ ਕੱਲ੍ਹ ਤੋਂ, ਦੇਖਣਾ ਹੋਵੇਗਾ ਕਿ ਕੰਮ ਕੱਲ੍ਹ ਤੋਂ ਕੰਮ ਚਾਲੂ ਹੋਊਗਾ ਜਾਂ ਨਹੀਂ। ਸੋ ਧਰਨਾ ਕਰੀ ਲੋਕ ਫਿਰ ਪੁੱਛ ਲੈਂਦੇ ਆ ਕਿ ਲੱਗਦਾ ਤੁਸੀਂ ਉਹਦੇ ਆਸ਼ਵਾਸਨ ਦੇ ਧਰਨਾ ਚੁੱਕੋਗੇ ਕੱਲ੍ਹ ਤੋਂ ਕੰਮ ਕਹਿੰਦੇ ਚਾਲੂ ਕਰਨ? ਨਹੀਂ, ਅਸੀਂ ਜਿੰਨਾ ਟਾਈਮ ਕੰਮ ਨਹੀਂ ਚੱਲਦਾ ਪੂਰਾ ਪ੍ਰੋਪਰ, ਉਹਨਾਂ ਟਾਈਮ ਇੱਥੇ ਆਉਣ ਮਿੱਥੇ ਸਮੇਂ ਲਈ ਧਰਨਾ ਜਾਰੀ ਰਹੂਗਾ। ਬਿਲਕੁਲ, ਧਰਨਾ ਚਾਲੂ ਹੋਊਗਾ ਕੋਈ ਜੀ ਸਰ? ਕੀ ਕਹਿੰਦੇ, ਧਰਨਾ ਚਾਲੂ ਰੱਖੋਗੇ ਤੁਸੀਂ? ਹਾਂਜੀ ਹਾਂਜੀ, ਉਵੇਂ ਹੋਊਗਾ। ਅੱਗੇ ਨੇ ਕੀਤਾ ਹੋ ਰਿਹਾ, ਮੈਂ ਤਾਂ ਹੁਣ ਕੀਤਾ ਜੀ। ਅੱਛਾ, ਅਸੀਂ ਡੀਕ ਡੀਕ ਕੇ ਫਿਰ ਉਹਨੂੰ ਰੱਖਿਆ, 2 ਦਿਨ ਆਉਂਦੇ 7 ਦਿਨ ਫਿਰ ਨਹੀਂ ਆਉਂਦੇ, 1-2 ਦਿਨ ਜਾ ਕੇ ਫਿਰ ਨਹੀਂ ਆਉਂਦੇ।
ਤੁਸੀਂ ਵੈਸੇ ਦੇਖ ਵੀ ਸਕਦੇ ਹੋ ਅੱਜ ਚਾਨਣੀ ਲਾ ਦਿੱਤੀ ਗਈ ਹੈ ਇਸੇ ਕਰਕੇ ਲਾਈ ਗਈ ਹੈ ਕਿ ਪੱਕਾ ਧਰਨਾ ਲਾ ਦੇਣਾ ਜੀ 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 ਇਹ ਉਦੋਂ ਤੱਕ ਧਰਨਾ ਲੱਗੂਗਾ ਜਦੋਂ ਤੱਕ ਗਲੀ ਦਾ ਕੰਮ ਸ਼ੁਰੂ ਨਹੀਂ ਹੁੰਦਾ ਸੋ ਬੇਸ਼ੱਕ ਜੇ ਆਸ਼ਵਾਸਨ ਜ਼ਰੂਰ ਦਿੱਤਾ ਗਿਆ ਠੇਕੇਦਾਰ ਵੱਲੋਂ ਪਰ ਇਹਨਾਂ ਵੱਲੋਂ ਕਿਹਾ ਜਾ ਰਿਹਾ ਧਰਨਾਕਾਰੀਆਂ ਵੱਲੋਂ ਤਦ ਤੱਕ ਧਰਨਾ ਨਹੀਂ ਚੁੱਕਿਆ ਜਾਊਗਾ ਜਦ ਤੱਕ ਕੰਮ ਜਿਹੜਾ ਹੈਗਾ ਕੰਟੀਨਿਊ ਇੱਥੇ ਨਹੀਂ ਚੱਲੂਗਾ ਹਾਂਜੀ बड़े फोन किए सारे ने किए पर फिर भी उसके बावजूद कम नहीं शुरू कर रहा कई दफा तो यही भी कह दिंदा सी मैं नहीं करता ला लो जो ਇੱਥੋਂ ਤੱਕ ਵੀ ਸਾਨੂੰ ਕਹਿ ਦਿੱਤਾ ਠੇਕੇਦਾਰ ਨੇ ਜੀ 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 ਤੇ ਦੇਖੋ ਜੇ ਇਸ ਤਰ੍ਹਾਂ ਦਾ ਹੈ ਤਾਂ ਸਾਡੇ ਕੋਲ ਤਾਂ ਹੋਰ ਕੋਈ ਚਾਰਾ ਨਹੀਂਗਾ ਅਸੀਂ ਰੋਸ ਪ੍ਰਗਟ ਕਰਨਾ ਹੀ ਕਰਨਾ ਅਸੀਂ ਕਰਾਂਗੇ ਵੀ ਕਿਉਂਕਿ ਸਾਡੇ ਹਾਲਾਤ ਵੇਖ ਲਓ ਆ ਕੇ ਕੋਈ ਵੀ ਆ ਜੇ ਕੋਈ ਅਫੀਸਰ ਆ ਜੇ ਕੋਈ ਐਮ ਸੀ ਆ ਜੇ ਤੇ ਕੋਈ ਈ ਓ ਆ ਜੇ ਐਸ ਡੀ ਐਮ ਆ ਜੇ ਸਰਕਾਰ ਦਾ ਕੋਈ ਨੁਮਾਇੰਦਾ ਆ ਜੇ ਸਾਡੇ ਹਾਲਾਤ ਵੇਖ ਲੈਣ ਜਿਸ ਹਾਲਾਤ 'ਚ ਅਸੀਂ ਕਰ ਰਹੇ ਹਾਂ ਮੀਂਹ ਆਏ ਤੇ ਬਾਰਿਸ਼ਾਂ ਦਾ ਬਾਹਰ ਆਇਆ ਤੇ ਦੌਰ ਆਇਆ ਤੇ ਇੱਟਾਂ ਪੱਟ ਕੇ ਲੈ ਗਏ ਅਸੀਂ ਇੱਡੇ ਇੱਡੇ ਗਾਰੇ ਦੇ ਵਿੱਚ ਦੀ ਲੰਘਦੇ ਰਹੇ ਹਾਂ ਅਸੀਂ ਫਿਰ ਵੀ ਇਹਨਾਂ ਦਾ ਇਨਸਪੈਕਸ਼ਨ ਦਿੱਤਾ ਅਸੀਂ ਜਦੋਂ ਇਹਨਾਂ ਸਪੈਸ਼ਲ ਤਾਂ ਫਿਰ ਵੀ ਅਸੀਂ ਉੱਥੇ ਯਕੀਨ ਕੀਤਾ ਵੀ ਸਾਡੀ ਗੱਲ ਕੰਮ ਕਰਨਗੇ ਫਿਰ ਹੁਣ ਸਾਡੇ ਸਫ਼ਰ ਦਾ ਬੰਦ ਟੁੱਟ ਗਿਆ ਠੀਕ ਹੈ ਨਾ ਫਿਰ ਹੁਣ ਸਾਡਾ ਤਾਂ ਇਹੀ ਹੈ ਵੀ ਇਹ ਕੰਮ ਪੂਰਨ ਤੌਰ ਤੇ ਚਾਲੂ ਕਰ ਦੇਣ ਉਹ ਪੋਲ ਲੇਬਰ ਲਿਆ ਕੇ ਅਸੀਂ ਧਰਨਾ ਚੁੱਕ ਦਾਂਗੇ ਨਹੀਂ ਅਸੀਂ ਅਸੀਂ ਤਰ੍ਹਾਂ ਬੈਠੇ ਪਰ ਇਸ ਕਾਲ ਰੋਸ ਪ੍ਰਗਟ ਕਰਨੇ ਕਰਨਾ ਸੋ ਫਿਲਹਾਲ ਧਰਨਾਕਾਰੀ ਵੱਲੋਂ ਇਹੀ ਕਿਹਾ ਗਿਆ ਕਿ ਜਦ ਤੱਕ ਇਹ ਕੰਮ ਕੰਟੀਨਿਊ ਨਹੀਂ ਹੋਊਗਾ ਪੂਰਾ ਪ੍ਰੋਪਰ ਲੇਬਰ ਇੱਥੇ ਨਹੀਂ ਲੱਗੂਗੀ ਉਦੋਂ ਤੱਕ ਧਰਨਾ ਜਾਰੀ ਰਹੇਗਾ ਕੈਮਰਾ ਪਰਸਨ ਦੀਪਕ ਗੁੱਡਵਾਲ ਦੇ ਨਾਲ ਮੈਂ ਸੁਨੀਲ ਜਿੰਦਲ ਪ੍ਰਾਈਮ ਦੇ ਕੋਟਕਪੂਰਾ।